फरीदकोट की अनाज मंडी विचों खरीद हुई कणक की लोडिंग लैके ठेकेदार आड़ती आमनो सामने होंगे दिखाई दे रहे, जिथे अज फरीदकोट की अनाज मंडी के आड़ती वालों लिफ्टिंग न होने के विरोध में सारा कामकाज ठप कर मार्केट कमेटी फरीदकोट के दफ्तर अगे धरना लगा के रोस जाहिर किया। उत्थे ठेकेदार ने कहा कि कुछ आड़ती जान बूझ के खराब कर रहे हैं और उसको काम खोना चाहते हैं। दूसरे पास आड़ती के धरने में हलका फरीदकोट के विधायक गुरदीप सिंह सेखों भी पहुंचे, क्योंकि पिछले दिन आड़ती ठेकेदार की हुई तू तू मैं होने समय भी इस रेड़के दूर करने विधायक सेखों मौके पर पहुंच गए सन। मौके पर डीसी फरीदकोट और विभागी अधिकारियों को बुला के मसला जल्द हल करने के निर्देश दिए सन, पर अज आड़ती वालों फिर लगाए धरने ने विधायक को अधिकारियों प्रति सख्ती रुख अपना मजबूर कर दिया। उन्होंने दो टुक च इस मसले को निपटाने के आदेश जारी कर दिए। फरीदकोट तो मंत्री सिंह की रिपोर्ट, लाइव भारत। जो किसानों की फसल फरीदकोट दाना मंडी के आई थी वह फसल सरकार ने खरीद ली है, उसकी लिफ्टिंग ठेकेदार ने 72 घंटों के चुकनी होंगी है, उसकी कोई लिफ्टिंग नहीं हुई। 1 तरीक तो परचेज चली थी, अज 22 तरीक हो गई है, 22 दिनों के सारी 40% लिफ्टिंग हुई है, 60% कणक खराब हो रही है। वारी वारी अफसर ठेकेदार मिन्नत तरले करन के बावजूद भी कोई वो कन दे जू नहीं सरकी, तो कणक खराब हो रही है। इस कणक खराब हो गरीबों मजदूर लेबर आड़ती सब का नुकसान होगा। ये जो नुकसान हो रहा है कला ठेकेदार की बदौलत हो रहा है, तो अफसर चाहिए ठेकेदार तालमेल पैदा करके ये माल जल्दी तो जल्दी चुका। इस माल में जे खराब हो गया ज मीह हो गया ज मौसम खराब हो गया ज चोरी हो गया, असी जे मजदूर भरा कोई जिम्मेवार नहीं हो। ठेकेदार का कहना है कि मैं गड्डिया भेज रहा हैं पर आड़ती नहीं कर रहे, जान बुझ के धरना ला। आड़ती कोई आड़तियों की कोई वो दुश्मनी नहीं, आड़ती तो आप चाहते हैं कि माल चुकया जाए तो साड़िया लेबर वेलिया हो झोना जाके लाने खेतों के कोई आड़ती भी होर काम है, लेबर भी होर काम है, ठेकेदार तो हो सकता होर कोई काम ना हो, बाद 6 महीने बाद ही काम हो। आड़ती क्यों ना लोड कराने जिन्हें उन्होंने एक काम है, एक उन्होंने जुम्मे बिजनेस लाया हुआ लोगों ने सरकार ने वो करना ही पैना, उन्होंने उन्होंने ड्यूटी है उन्होंने। अधिकारी की कहते हैं इसमें? हाँ जी अधिकारी अधिकारी शांत है जी, अधिकारी तो कहते साडा ठेकेदार ठीक काम कर रहे। देखो जी मैनू जो पॉलिसी मुताबिक सानू 40,000 गट्टा सी रोज इतों लिफ्ट करना, साडा 40,000 की थान से 45,000 to 50,000 गट्टा रोज लिफ्ट हो रहे। उस जे आड़ती है वो जो ठेका मेरा खो के आपके को कब्जे करना चाहते हैं, जदों की पॉलिसी मुताबिक मेरा 40,000 गट्टा डेली का हाले 10 दिन हुए मंडी चली, मेरा 7.5 लाख तो उपर गट्टा मैं मंडी चो लिफ्ट करता, 1.5 लाख गट्टा रह गया, वो असी दोवें तिना दिन लिफ्ट कर देंगे। अज इन्होंने ना जी सवेर तो मेरिया गड्डिया खाली खड़िया मंडी के उन्होंने लोड नहीं कर रहे, जदों की लोडिंग आड़ती ने करनी है, कहते साड़ी हड़ताल की असी जी असी माल नहीं लोड करना, ये जान बुझ के काम झटका पाते हैं। कुछ आड़तियों का माल जरा अनसैसरी जगह से भरया पाया जो कि कानून के मुताबिक भर नहीं सकते, ये चाहते हैं भी सानू गलत साढ़े पर्दा पै जाए भी सानू ठेकेदार तो गड्डिया ना मंगनिया पै जाने की पोलिटिकल तौर पर कैसा है? पोलिटिकल तौर पर ला लो जा ये मेन इन्हों के मगर जी अकाली दल के कुछ बंदे है जी, वो मगर इन्हों की बैक से सपोर्ट कर रहे हैं, वो ये कह रहे हैं भी ये मंडी के बच्चे का कम नहीं चलन देना। हाँ दूजी गल करिए आप जो बाहरी गल की भी बहरों रख सकते कि आड़ती नहीं रखते नहीं रख सकते जी, कानूनी तौर पर जोड़ा माल आ एक द अपनी मंडी के बच्चे होना चाहिए फड़ के दो दो किलोमीटर कोई शहर बंद पे आ उन्होंने माल इन्होंने भरया वा, तो मैं ये कर दिया भी उत्थे माल चको, जो कि मैं माल चकन तो मैं कोई पाबंदी नहीं, मैं मंडी चो माल चकना, मैं किसी के घरों या किसी के शहर से माल पिया वो नहीं चकना। देखो पिछले 75 साल सरकार चलिया उन्होंने इस सिस्टम इन्ने गंदे तरीके लिजाया होया, हर एक जगह के उत्ते माफिया कायम हो गया, माफिया निके मोटे जोड़े मसले है वो तो हल जो सधारण तरीके हो जाते हैं, पर जोड़े व्डे माफी है इन्होंने खिलाफ लड़के जो खिलाफ जो संघर्ष करके ही कुछ ना कुछ प्राप्त होंगे। सारी मंडी के आड़ती इकट्ठे हुए कल भी इकट्ठे हुए सी, कारण की है भी किसान तो सुकी कणक भालते हैं, असी खुद किसान हैं साढ़े तो 12 तो उत्ते मॉइस्चर आदि लेंदे रहे कि 10 तो रहा 10 मॉइस्चर वाली कणक असी दी इन्हों सरकार ने पैसे पे किए जो सरकार वाले पास सिच गए, आड़ती ने कणक भराई वो भराई के पैसे दिते है, मजदूर ने कणक साफ की पैसे दिते है,
ਗੱਟਿਆਂ ਦੀ ਜਿਹੜੇ ਸਿਉਣ ਤੱਕ ਦੇ ਪੈਸੇ, ਟਰੱਕ 'ਤੇ ਲੱਦਣ ਤੱਕ ਦੇ, ਟਰੱਕ ਵਾਲੇ ਨੂੰ ਲਿਜਾਣ ਦੇ ਪੈਸੇ, ਲਾਉਣ ਦੇ ਪੈਸੇ, ਇਹ ਪੈਸੇ ਸਰਕਾਰ ਦਿੰਦੀ ਹੈ। ਇੰਨਾ ਪੈਸਾ ਦੇਣ ਦੇ ਬਾਵਜੂਦ ਵੀ ਇਹ ਸਿਰਫ ਜਿਹੜੇ ਆ ਦਲਾਲਾਂ ਦੀ ਵਜ੍ਹਾ ਨਾਲ ਜਾਂ ਪ੍ਰੈਸ ਸਿਸਟਮ ਦੀ ਵਜ੍ਹਾ ਦੇ ਨਾਲ, ਜਿਨ੍ਹਾਂ ਲੋਕਾਂ ਵਾਸਤੇ ਖਾਣ ਵਾਸਤੇ ਅਸੀਂ ਕਣਕ ਲੈ ਕੇ ਜਾਣੀ ਹੈ, ਸੁੱਕੀ ਕਣਕ ਆ ਜਿਹੜੀ ਉਹ ਮੰਡੀਆਂ 'ਚ ਭਿਉਂ ਦਿੱਤੀ ਜਾਂਦੀ ਹੈ, ਉਹ ਸੁਸਰੀ ਲੱਗ ਜਾਂਦੀ ਹੈ, ਗਲ ਜਾਂਦੀ ਹੈ, ਤਾਂ ਉਹ ਕਾਹਦੇ ਕਾਰਨ? ਸਿਰਫ ਇੱਕ ਮਾਫੀਏ ਦੇ ਕਰਕੇ। ਹਜ਼ਾਰਾਂ ਕਰੋੜ ਰੁਪਈਏ ਦੀ ਕਣਕ ਪੰਜਾਬ ਦੇ ਅੰਦਰ ਪਈ ਹੈ, ਲੋੜਵੰਦ ਤੱਕ ਜਦੋਂ ਜਾਣੀ ਹੁੰਦੀ ਹੈ, ਉਹ ਇਹ ਸਿਰਫ ਇਹਨਾਂ ਦੀ ਵਜ੍ਹਾ ਨਾਲ, ਚੰਦ ਟੁਕੜੇ ਖਾਣ ਵਾਲਿਆਂ ਦੀ ਵਜ੍ਹਾ ਨਾਲ। ਅਤੇ ਉਹ ਆੜ੍ਹਤੀਏ ਸਾਹਿਬਾਨ ਇਕੱਠੇ ਹੋਏ ਆ, ਔਰ ਇਹ ਕਹਿੰਦੇ ਕਿ ਛੇਤੀ ਲਿਫਟਿੰਗ ਹੋਣੀ ਚਾਹੀਦੀ ਆ, ਇਹਨਾਂ ਦੀ ਕੋਈ ਵੱਡੀ ਮੰਗ ਨਹੀਂ ਹੈ, ਛੇਤੀ ਲਿਫਟਿੰਗ ਹੋਣੀ ਚਾਹੀਦੀ ਹੈ, ਜਾਂ ਜਿਹੜੀ ਹੈਗੇ ਦੇ ਉਹਦੇ ਕੋਲ ਠੇਕੇਦਾਰ ਕੋਲ ਬੰਦੇ ਹੈ ਨਹੀਂ, ਤਾਂ ਅਸੀਂ ਆਪਦੇ ਤੌਰ 'ਤੇ ਕਰ ਦਿੰਦੇ ਹਾਂ, ਜੋ ਪੈਸਾ ਸਰਕਾਰ ਠੇਕੇਦਾਰ ਨੂੰ ਦਿੰਦੀ ਹੈ ਉਹ ਸਾਨੂੰ ਦੇ ਦੇ, ਅਸੀਂ ਉਹਨੇ ਰੇਟ 'ਤੇ ਉਹ ਜਿਹੜਾ ਹੈਗਾ ਉਹ ਚੱਕ ਕੇ ਮੰਡੀਆਂ 'ਚੋਂ ਕਣਕ ਚੱਕ ਕੇ ਜਿਹੜਾ ਗਡਾਊਨਾਂ ਦੇ ਵਿੱਚ ਲਾ ਦੇਵਾਂਗੇ। ਪਰ ਸਰ ਜਿਹੜਾ ਸਿਸਟਮ, ਜਿਹੜਾ ਗੈਂਗ ਇਸ ਚੀਜ਼ ਨੂੰ ਨਹੀਂ ਐਕਸੈਪਟ ਕਰਦਾ, ਉਹਦੇ ਵਿੱਚ ਸਰਕਾਰੀ ਅਧਿਕਾਰੀ ਵੀ ਹੈ। ਮੈਂ ਇਸ ਗੱਲ ਲਈ ਕਹਿਣ ਤੋਂ ਮੈਨੂੰ ਕੋਈ ਗਰੇਜ਼ ਨਹੀਂ, ਬੇਸ਼ੱਕ ਸਾਡੀ ਅੱਜ ਸਰਕਾਰ ਹੈ, ਕਿਉਂਕਿ ਗੈਂਗਾਂ ਦੇ ਖਿਲਾਫ ਲੜਾਈ ਹੈ, ਉਹ ਜਿਹੜਾ ਗੈਂਗ ਹੈ ਉਹ ਨਹੀਂ ਚਾਹੁੰਦਾ ਕਿ ਇਹ ਸਿਸਟਮ ਠੀਕ ਹੋ ਜੇ, ਇਸ ਵਾਸਤੇ ਲੜਾਈ ਜਿਹੜੀ ਹੈਗੀ ਹੈ ਵੱਡੀ ਹੈ, ਪਰ ਜਿੱਤਾਂਗੇ ਜ਼ਰੂਰ, ਕਿਉਂਕਿ ਸਾਡੀ ਤਾਂ ਪਾਰਟੀ ਦਾ ਮੋਟਿਵ ਵੀ ਹੈ, ਭਗਤ ਸਿੰਘ ਦੇ ਸੋਚ 'ਤੇ ਚੱਲੀ ਹੈ ਪਾਰਟੀ, ਜਿੱਥੇ ਵੀ ਝੂਠ ਹੋਊਗਾ, ਗਲਤ ਹੋਊਗਾ, ਉੱਥੇ ਲੋਕਾਂ ਨਾਲ ਖੜਾਂਗੇ, ਅਤੇ ਲੋਕਾਂ ਦੇ ਹੱਕ, ਹਰ ਹੱਕ ਨੂੰ ਬਚਾਉਣ ਲਈ ਸਾਡੀ ਪਾਰਟੀ ਆਈ ਹੈ। ਸਾਹਿਬ, ਇੱਕ ਵੇਖਿਆ ਗਿਆ ਕਿ ਕੁਛ ਆੜ੍ਹਤੀਆਂ ਵੱਲੋਂ ਇੱਥੋਂ ਬਾਦਲਾਂ ਲਿਜਾ ਕੇ ਆਪਦੇ ਪ੍ਰਾਈਵੇਟ ਥਾਵਾਂ 'ਤੇ ਰੱਖਿਆ ਹੋਇਆ, ਉੱਥੇ ਵੀ ਠੇਕੇਦਾਰ ਨੇ ਵੀ ਇਹ ਕਹਿਣਾ ਕਿ ਇਸੇ ਚੀਜ਼ ਕਰਕੇ ਉਹਨੂੰ ਤੰਗ ਪਛਾਣ, ਜਾਣ ਬੁੱਝ ਕੇ ਕਰ ਰਹੇ, ਲਿਫਟਿੰਗ ਅਸੀਂ ਕਰ ਰਹੇ ਹਾਂ। ਦੇਖੋ, ਨਹੀਂ ਨਹੀਂ ਬਿਲਕੁਲ ਨਹੀਂ, ਇਹ ਬੜੀ ਵੱਡੀ ਗੇਮ ਹੈ ਅਸਲ ਦੇ ਵਿੱਚ। ਹੱਲ ਅੱਜ ਸਾਡਾ ਮੁੱਦਾ ਆ ਵੀ ਮੰਡੀਆਂ 'ਚੋਂ ਚੁਕਾ ਲਈਏ, ਬਹੁਤ ਕੁਛ ਹੈ, ਜਦੋਂ ਸਾਰਾ ਕੁਛ ਕਰਾਂਗੇ, ਸਾਡਾ ਸਭ ਤੋਂ ਪਹਿਲਾਂ ਟਾਰਗੇਟ ਹੈ ਕਿ ਕਿਸਾਨ ਦਾ ਦਾਣਾ ਦਾਣਾ ਚੱਕਿਆ ਜਾਵੇ, ਔਰ ਜਿਹੜਾ ਬੋਰੀਆਂ 'ਚ ਦਾਣਾ ਦਾਣਾ ਪੈ ਗਿਆ ਉਹ ਸਟੋਰਾਂ 'ਚ ਪਹੁੰਚ ਜਾਵੇ, ਉਸ ਤੋਂ ਬਾਅਦ ਵੀ ਇਹਨਾਂ ਨਾਲ ਹਿਸਾਬ ਕਰਾਂਗੇ। ਬੜਾ ਕੁਛ ਕਰਦੇ ਆ, 2 ਰੁਪਈਏ ਦਾ ਜਿਹੜਾ ਹੈਗਾ ਉਹ ਭਾੜਾ ਲੱਗਦਾ ਹੈ, ਅਤੇ ਪਰ ਦੂਰ ਬਾਹਰਲੀਆਂ ਮੰਡੀਆਂ ਦੇ ਵਿੱਚ ਵੀ ਉਹ ਲਿਖਾਏ ਜਾਂਦੇ ਆ, 38-38, 40-40 ਰੁਪਈਏ ਸਰਕਾਰ ਦੀ ਜੇਬ 'ਚੋਂ ਲੈ ਜਾਂਦੇ ਆ, ਉਹ ਸਾਰਾ ਕੁਛ ਸਾਡੇ ਕੋਲ ਅਸੀਂ ਤਿਆਰ ਕੀਤਾ ਹੈ। ਪਰ ਸਾਡੀ ਪਹਿਲੀ ਪ੍ਰਾਇਓਰਟੀ ਇਹ ਹੈ ਕਿ ਅਸੀਂ ਸੁੱਕੀ ਕਣਕ ਨੂੰ ਸਟੋਰਾਂ 'ਚ ਲਾ ਦਈਏ, ਤਾਂ ਕਿ ਜਿਹੜੇ ਗਰੀਬ ਵਾਸਤੇ ਉਹ ਦਾਣਾ ਖਰੀਦਿਆ ਜਾਂ ਕਿਸਾਨ ਨੇ 6 ਮਹੀਨੇ ਮਿਹਨਤ ਕਰਕੇ ਕਣਕ ਪੈਦਾ ਕੀਤੀ ਹੈ, ਉਹਦਾ ਮਨੋਰਥ ਪੂਰਾ ਹੋ ਸਕੇ। ਦੇਖੋ, ਉਹੀ ਗੱਲ ਹੈ ਨਾ, ਇਹ ਬੜਾ ਕੁਛ ਹੈ ਇੱਥੇ, ਪਰ ਸਾਡੀ ਪ੍ਰਾਇਓਰਟੀ ਮੰਡੀਆਂ 'ਚੋਂ ਕਿਹੜਾ ਕਣਕ ਚੁਕਾਉਣ ਦੀ ਹੈ, ਦੇਖਾਂਗੇ ਜਿੱਥੇ ਜਿੱਥੇ ਕੋਈ ਹੋਰ ਹੀ ਪ੍ਰੋਬਲਮ ਆਉਂਦੀ ਹੈ। ਅੜਿੱਕਾ ਇਹੀ ਹੈ ਜੀ, ਉਹ ਸਾਰਾ ਕੁਛ ਹੈ, 1000 ਕਰੋੜ ਰੁਪਈਏ ਦਾ ਜਿਹੜਾ ਹੈਗਾ ਠੇਕੇ ਹੁੰਦੇ ਆ ਟਰੱਕਾਂ ਦੇ ਜਾਂ ਦੂਜੇ ਕਾਸੇ ਦੇ, ਉਹ ਸਾਰੇ ਕਾਸੇ ਦੇ ਉੱਤੇ ਵੱਡੇ ਮਾਫੀਏ ਕਾਮਯਾਬ ਹੈ, ਪੰਜਾਬ ਦੇ ਉੱਤੇ ਵੱਡਾ ਮਾਫੀਆ ਹਲੇ ਵੀ। ਮੈਂ ਫਿਰ ਕਹਿ ਰਿਹਾ, ਸਾਨੂੰ ਕੋਈ ਇਸ ਗੱਲ ਤੋਂ ਕਿੰਤੂ ਨਹੀਂ ਕਿ ਅਸੀਂ ਆਪਦੀ ਸਰਕਾਰ ਕਰਕੇ ਅਸੀਂ ਕੋਈ ਮਿੱਠੀਆਂ ਗੱਲਾਂ ਕਰੀਏ, ਕਿਉਂਕਿ ਜੋ ਸੱਚ ਹੈ ਉਹ ਸੱਚ ਹੈ। ਐਮਐਲਏ ਸਾਹਿਬ, ਇੱਕ ਮੀਟਿੰਗ ਸੀ ਜਿਹੜੀ ਜ਼ਿਲ੍ਹਾ ਸਪਲਾਈ ਕੰਟਰੋਲਰ ਦੇ ਨਾਲ, ਕੱਲ੍ਹ ਵੀ ਨਹੀਂ ਆਏ, ਅੱਜ ਵੀ ਨਹੀਂ ਆਏ, ਕੀ ਲਈ ਇਸ ਚੀਜ਼ ਨੂੰ ਕਿਵੇਂ ਸਮਝਦੇ ਹੋ? ਦੇਖੋ, ਜਿੱਥੇ ਬਹੁਤ ਵੱਡੇ ਦਬਾਅ ਹੈ ਫਿਰ ਉੱਥੇ ਰਿਪੀਟ ਕਰਕੇ ਆਪਾਂ ਆ ਜਾਂਦੇ ਹਾਂ, ਇਹ ਤਾਂ ਨਿੱਕੀਆਂ ਮੱਛੀਆਂ, ਬਹੁਤ ਵੱਡੇ ਵੱਡੇ ਲੈਵਲ ਦੇ ਵੀ ਅਧਿਕਾਰੀ ਆ ਜਿਹੜੇ ਇਹਦੇ 'ਚ ਘਿਰੇ ਹੋਏ ਆ। ਸੋ ਇਸ ਵਾਸਤੇ ਕੋਈ ਗੱਲ ਨਹੀਂ, ਅਸੀਂ ਕਣਕ ਚੁਕਾ ਲਈਏ, ਉਸ ਤੋਂ ਬਾਅਦ ਅਸੀਂ ਇਕੱਲੇ ਇਕੱਲੇ ਬੰਦੇ ਬਾਰੇ ਲੋਕਾਂ ਨੂੰ ਦੱਸਾਂਗੇ ਕਿ ਕਿਹੜਾ ਕਿਹੜਾ ਬੰਦਾ ਕਿਹੜੇ, ਇੱਥੇ ਕੋਈ ਇਹ ਨਹੀਂ ਵੀ ਇਕੱਲੇ ਅਫਸਰ ਹੀ ਜ਼ਿੰਮੇਵਾਰ ਆ, ਇਕੱਲੇ ਠੇਕੇਦਾਰ ਹੀ ਜ਼ਿੰਮੇਵਾਰ ਆ, ਕੁਛ ਇੱਥੇ ਆੜ੍ਹਤੀਏ ਸਾਹਿਬਾਨ ਵੀ ਜ਼ਿੰਮੇਵਾਰ ਆ, ਜਿਹੜੇ ਕਿਤੇ ਨਾ ਕਿਤੇ ਉਹਨਾਂ ਦੀਆਂ ਵੀ ਠੱਗੀਆਂ ਹੈਗੀਆਂ ਵਿੱਚ, ਹਰ ਇੱਕ ਨੂੰ ਲੱਗਦਾ ਮੇਰੀ ਠੱਗੀ ਨਾ ਫੜੀ ਜਾਵੇ, ਫਿਰ ਉਹ ਇਕੱਠੇ ਹੋ ਜਾਂਦੇ ਆ, ਇੱਕ ਦੂਜੇ ਨੂੰ ਸੇਫ ਕਰਦੇ ਆ, ਇੱਕ ਦੂਜੇ ਦੀ ਸਿਕਿਉਰਟੀ ਕਰਦੇ ਆ। ਸੋ ਇਸ ਵਾਸਤੇ ਅਸੀਂ ਸਾਰਿਆਂ ਨੂੰ ਇਕੱਲੇ ਇਕੱਲੇ ਬੰਦੇ ਨੂੰ ਲੋਕਾਂ ਦੇ ਸਾਹਮਣੇ ਲਿਆ ਕੇ ਖੜੇ ਕਰਾਂਗੇ ਕਿ ਕਿਹੜੇ ਕਿਹੜੇ ਬੰਦੇ ਨੇ, ਜਿਹੜਾ 3 ਲੱਖ ਕਰੋੜ ਦਾ ਸਾਡੇ ਸਿਰ ਕਰਜ਼ਾ ਹੋਇਆ ਪੰਜਾਬ ਦੇ, ਉਹ ਕਿੰਨਾ ਲੋਕਾਂ ਦੀ ਵਜ੍ਹਾ ਨਾਲ ਸਾਡੇ ਸਿਰ ਚੜਿਆ, ਅਸੀਂ ਮਿਹਨਤ ਕਰਦੇ ਹਾਂ, ਮਜ਼ਦੂਰ 12-12 ਘੰਟੇ 14-14 ਘੰਟੇ ਕੰਮ ਕਰਦਾ, ਆੜ੍ਹਤੀਏ ਸਾਹਿਬਾਨ ਆ ਜਾਂ ਹੋਰ ਜਿਹੜੇ ਹੈਗੇ ਆ, ਅਸੀਂ ਇੰਨਾ ਕੰਮ ਕਰਨ ਦੇ ਬਾਵਜੂਦ ਸਾਡੀ ਸਟੇਟ ਦੇ ਸਿਰ ਕਰਜ਼ਾ, ਉਹ ਕਾਹਦੇ ਕਰਕੇ ਆ? ਉਹ ਬੇਈਮਾਨਾ ਕਰਕੇ, ਭ੍ਰਿਸ਼ਟਾ ਕਰਕੇ। 5 ਦਿਨ ਪਹਿਲਾਂ ਵੀ ਆਏ ਸੀ, ਉਦੋਂ ਵੀ ਇਹੀ ਗੱਲ। ਦੇਖੋ, ਮੈਂ ਆਉਂਦਾ ਹੀ ਰਹਿਣਾ, ਮੈਂ ਕਦੇ ਵੀ ਨਹੀਂ ਸੋਚਦਾ ਕਿ ਮੈਂ MLA ਬਣ ਗਿਆ, ਮੈਂ ਇਹ ਸੋਚਦਾ ਕਿ ਮੈਨੂੰ ਇਹਨਾਂ ਲੋਕਾਂ ਨੇ, ਮੇਰੇ ਵਰਗੇ ਬੰਦੇ ਨੂੰ, ਗਰੀਬ ਬੰਦੇ ਨੂੰ ਲੋਕਾਂ ਨੇ MLA ਬਣਾਇਆ, ਤਾਂ ਮੇਰਾ ਫਰਜ਼ ਬਣਦਾ ਮੈਂ ਹਰ ਇੱਕ ਗਰੀਬ ਦੇ ਹੱਕ ਦੀ ਰਾਖੀ ਕਰਾਂ, ਮੈਨੂੰ ਉਹਨਾਂ ਨੇ ਆਪਦੀ ਰਾਖੀ, ਮੈਂ ਉਹਨਾਂ ਦੀ ਸਿਕਿਉਰਟੀ ਦੇ ਹਾਂ। ਇਹ ਨਹੀਂ ਵੀ ਮੈਨੂੰ 4 ਗਨਮੈਨ ਮਿਲ ਗਏ ਤਾਂ ਮੈਂ ਬਸ ਹੁਣ ਜੋ ਮਰਜ਼ੀ ਕਰਾਂ, ਮੇਰੀ ਜ਼ਿੰਮੇਵਾਰੀ ਹਰ ਗਰੀਬ ਦੀ ਅਤੇ ਹਰ ਸ਼ਹਿਰੀ ਦੀ ਰਾਖੀ ਕਰਨਾ।